ਪੰਜਾਬ ਦੇ ਹਾਸ ਵਿਅੰਗ ਦੇ ਉੱਗੇ ਕਵੀ ਸਰਦਾਰ ਤਾਰਾ ਸਿੰਘ ਖੋਜੇਪੁਰੀ ਜੋ ਕਿ 18 ਸਤੰਬਰ ਨੂੰ ਆਪਣੀ ਸੰਸਾਰਕ ਯਾਤਰਾ ਪੂਰੀ ਕਰਦਿਆਂ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਦੀ ਅੰਤਿਮ ਅਰਦਾਸ ਸ਼ਨੀਵਾਰ 27 ਸਤੰਬਰ ਨੂੰ ਉਹਨਾਂ ਦੇ ਜੱਦੀ ਪਿੰਡ ਰਣਜੀਤ ਬਾਗ ਗੁਰਦਾਸਪੁਰ ਵਿਖੇ ਹੋਵੇਗੀ। ਸਰਦਾਰ ਤਾਰਾ ਸਿੰਘ ਖੋਜੇਪੁਰੀ ਜੋ ਕਿ ਹਾਸਰਸ ਦੇ ਉੱਗੇ ਕਵੀ ਸਨ, ਜਿਨ੍ਹਾਂ ਦੀ ਅੰਤਿਮ ਅਰਦਾਸ 27 ਸਤੰਬਰ ਗੁਰਦਾਸਪੁਰ ਦੇ ਰਣਜੀਤ ਬਾਗ ਵਿਖੇ ਹੋਵੇਗੀ। ਜੀ, ਅਗਲੀ ਖਬਰ ਖੇਡਾਂ ਦੇ ਨਾਲ ਜੁੜੀ ਹੈ। ਏਸ਼ੀਆਈ ਖੇਡਾਂ ਵਿੱਚ ਭਾਰਤੀ ਖਿਡਾਰੀਆਂ ਦਾ ਤਗਮੇ ਜਿੱਤਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਸੁਕਵੈਸ਼ ਦੇ ਵਿਅਕਤੀਗਤ ਪੁਰਸ਼ ਮੁਕਾਬਲੇ 'ਚ ਸੌਰਵ ਕੌਸ਼ਲ ਨੇ ਇਤਿਹਾਸ ਬਣਾਉਂਦਿਆਂ ਚਾਂਦੀ ਦਾ ਤਗਮਾ ਜਿੱਤਿਆ, ਜਿਸ ਨਾਲ ਭਾਰਤ ਨੂੰ ਪਹਿਲੀ ਵਾਰ ਸੁਕਵੈਸ਼ 'ਚ ਤਗਮਾ ਹਾਸਲ ਹੋਇਆ। ਉਧਰ ਆਪਣੀਆਂ ਆਖਰੀ ਏਸ਼ੀਆਈ ਖੇਡਾਂ ਦੇ ਵਿੱਚ ਭਾਰਤੀ ਨਿਸ਼ਾਨੇਬਾਜ਼ ਅਭਿਨਵ ਬਿੰਦਰਾ ਨੇ 10 ਮੀਟਰ ਏਅਰ ਰਾਈਫਲ ਵਿੱਚ ਕਾਂਸੀ ਦਾ ਤਗਮਾ ਹਾਸਲ ਕੀਤਾ। ਰਵੀ ਕੁਮਾਰ ਅਤੇ ਸੰਜੀਵ ਰਾਜਪੂਤ ਨੇ ਵੀ ਨਿਸ਼ਾਨੇਬਾਜ਼ੀ ਵਿੱਚ ਕਾਂਸੀ ਦੇ ਤਗਮੇ ਨਾਲ ਸਗਰ ਕਰਨਾ ਪਿਆ। ਸਕੁਐਸ਼ ਦੇ ਮਹਿਲਾ ਵਿਅਕਤੀਗਤ ਮੁਕਾਬਲੇ ਵਿੱਚ ਵੀ ਭਾਰਤੀ ਖਿਡਾਰੀ ਦੀਪਿਕਾ ਪਲੀਕਲ ਕਾਂਸੀ ਦੇ ਤਗਮੇ ਨਾਲ ਜੇਤੂ ਹੋਈ ਹੈ। ਭਾਰਤੀ ਪੁਰਸ਼ ਹਾਕੀ ਟੀਮ ਦੀ ਗੱਲ ਕਰੀਏ ਤਾਂ ਆਪਣੀ ਜੇਤੂ ਲੈਅ ਬਰਕਰਾਰ ਰੱਖਦਿਆਂ ਭਾਰਤ ਨੇ ਓਮਾਨ ਨੂੰ 7-0 ਦੇ ਨਾਲ ਮਾਤ ਦਿੱਤੀ ਹੈ ਅਤੇ ਵੀਰਵਾਰ ਪਾਕਿਸਤਾਨ ਨਾਲ ਭਾਰਤ ਦਾ ਅਹਿਮ ਮੁਕਾਬਲਾ ਹੋਵੇਗਾ। ਜੀ, ਇਸੇ ਖਬਰ ਦੇ ਨਾਲ ਹੀ ਵੇਲਾ ਹੋ ਚੱਲਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ, ਪਰ ਜਾਂਦੇ ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਹੁਣ ਤੱਕ ਦੀਆਂ ਖਾਸ ਖਬਰਾਂ ਉੱਤੇ। ਪੁਲਾੜ ਖੇਤਰ 'ਚ ਭਾਰਤ ਨੇ ਰਚਿਆ ਇਤਿਹਾਸ, ਇਸਰੋ ਮੰਗਲਯਾਨ ਦਾ ਸਫਲ ਪ੍ਰੀਖਣ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵਿਗਿਆਨੀਆਂ ਅਤੇ ਦੇਸ਼ ਵਾਸੀਆਂ ਨੂੰ ਵਧਾਈ। ਵਿਸ਼ਵ ਪੱਧਰੀ ਜੰਗੇ ਆਜ਼ਾਦੀ ਯਾਦਗਾਰ ਦੀਆਂ ਤਿਆਰੀਆਂ ਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਲਿਆ ਜਾਇਜ਼ਾ, 12 ਅਕਤੂਬਰ ਨੂੰ ਰੱਖਿਆ ਜਾਵੇਗਾ ਨੀਂਹ ਪੱਥਰ। ਪੰਜਾਬ ਕੈਬਨਿਟ ਦੀ ਬੈਠਕ ਦੌਰਾਨ ਜਾਇਦਾਦ ਟੈਕਸ 'ਚ ਲੋਕਾਂ ਨੂੰ ਵੱਡੀ ਰਾਹਤ, 1750 ਦਿਹਾਤੀ ਅਤੇ 424 ਸ਼ਹਿਰੀ ਸੰਗਠਿਤ ਸੇਵਾ ਪ੍ਰਦਾਨ ਕੇਂਦਰਾਂ ਦੀ ਸਥਾਪਨਾ ਨੂੰ ਵੀ ਮਿਲੀ ਹਰੀ ਝੰਡੀ। ਅਤੇ ਏਸ਼ੀਆਈ ਖੇਡਾਂ ਦਾ ਰੋਮਾਨ ਜਾਰੀ, ਸਕੁਐਸ਼ 'ਚ ਸੌਰਵ ਕੌਸ਼ਲ ਨੇ ਚਾਂਦੀ ਦਾ ਤਗਮਾ ਜਿੱਤ ਕੇ ਰਚਿਆ ਇਤਿਹਾਸ, ਨਿਸ਼ਾਨੇਬਾਜ਼ੀ 'ਚ ਬਿੰਦਰਾ ਨੇ ਜਿੱਤਿਆ ਕਾਂਸੀ ਦਾ ਤਗਮਾ। ਸੋ ਪੰਜਾਬੀ ਖਬਰਾਂ ਦਾ ਇਹ ਸਿਲਸਿਲਾ ਇੱਥੇ ਖਤਮ ਕਰਦੇ ਹਾਂ। ਕੁਝ ਹੋਰ ਖਬਰਾਂ ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ।